सवारी छड के नहीं जा सकते, साडे छित्र परेड बहुत होनी आ। तू किधर रह गया सी? तू सीगा सहेली दा फोन आ गया सी, पता नहीं लग्या। लो पिंडे ना होन तां स्वागत सवारियां वेख के मन नूं बड़ी संतुष्टि मिलदी पई आ। क्यों मिलदी पई आ? क्योंकि जहाज लैन वास्ते बाहरले मुल्कां च जाण वास्ते सानूं ना बड़ी दूर जाना पैंदा सीगा। इस करके लहू पिणी एयरलाइन खोलण दा जिहड़ा आइडिया मेरा ही आ कि पंजाब वालियां नूं इन्नी दूर जाना पैंदा सीगा, इस करके मैं सोचिया क्यों ना पंजाब दे विच इक पंजाबी एयरलाइन खोली जावे जिहदे विच साडे पंजाबियां नूं ना सारियां सुख सुविधावां मिल जाण। ठीक है ना? ते हुण ते सारे ने बैठे ना आराम दे नाल, मेरे अंदर तुहानूं कोई फिकर करन दी लोड़ नहीं आ। तुहानूं इत्थे चढ़ा लिया ना मैं, उधर जाके जिद तुम उतरना सारा ना लावांगी मैं चंगी तरह। ठीक है? तो ये ना तुम पंजाबी एयरलाइन के सुख सुविधावान ने ना मैं तुम कली कली गल जी आराम दसागी। ठीक है? तो फिक्र नहीं करनी गी, कोई गल हो कोई तुम कोई पुछ गिछ करनी हो ना कि हाँ जी भैन जी जहाज की बारी किधर खोलती है, बूहा किधर खोलता, पानी किधर आ, रोटी पानी कदों मिलना, यह सारिया चीजा मैं तुम दसनिया ने। और किसी ना पूछ चल जाएगा आ वाला सा डोर अगले बन्ने इधर हाँ पायलट बही पिने पायलट का मतलब ना जहाज डमदा। ठीक है? कई बार पता की है कई सारे जड़े जहाज के नहीं चढ़े होंगे बेचारे पहली बार आते हैं, जिदा कई माँ बाप बेचारे पहली बार जाते हैं, आंटी अंकल होरी बिल्कुल आराम ना बह जाए क्योंकि तुम हिंदी नहीं बोलनी पैनी, पंजाबी दे विच अपनी सारी गलबात मैं समझा सकते हैं। ठीक है? तो चलो मैं ना हुण तुहानूं दसदी हाँ कि सवारियां जिहड़ियां ने ना वह फूनां दे उत्ते सीधा कन्नां दे उत्ते लाउंदे आ, वह मैं लाउण लगी हाँ कन्नां दे उपर, तो ला के तो मैं पुछदी उन्हां नूं फोन करके भी किन्नियां सवारियां रह गईआं ने। जदों सारियां सवारियां पूरियां हो गईआं ना तो फिर आपां आपां जहाज जिहड़ा ना वाहिगुरू जी का नाम लै के ना तो जकारा बुला के तो आपां चक देना। ठीक है ना? चक नहीं देना किसी बन्ने, मतलब तोर लेना जहाज। ठीक है? आसमान के उत्ते चढ़ा लेना तो ला लेना उत्थे जाके, तो सारे जने आराम नाल बह जाओ, रौला रप्पा ना पाया करो क्योंकि मेरा सिर बड़ा दुखदा बाद विच। ठीक है? हाँ, तो हुण मैं तुहानूं ना देखदी पई आ सारा दा भी सारा गलबात करके कले कले नाल, ते मैं सोचदी हाँ भी उस तो बाद तुहानूं बूए बारियां समझाऊंगी भी बूए बारियां कित्थे ने। ठीक है? नहीं जा सकते, साडे छित्र परेड बहुत होनी आ बाद विच। जो एक सवारी छड जाइए ना तो फिर वह कहिंदे ने कि असीं तां टिकट लई सी पूरी, सानूं छड के क्यों चल गए। ठीक है? तो हुण वेहने आ भी पता नहीं किहड़ी सवारी लौकणी रह गई आ, मगर उहदा फोन करदी आ मैं, इधर मैं अलॉसमेंट करवानी हाँ, अलॉसमेंट करा के ना तो फिर और वाली सवारी जो आऊगी ना तो फिर आप सारे जने जहाज के ना कट्ठे पावे। ऐ ना काले पाया करो भी हाँ भी तुम जहाज तोड़ लो जहाज तोड़ लो, जहाज नहीं टाइमपू नहीं गा कोई जहाज। ठीक है ना? तो मैं वेखती हूँ हूँ कि सवारी रहेगी तो फिर आप तुरते हैं। ठीक है? ओके जी। हाँ जी सारे जने बह जाओ आराम नाल, मैं फोन करके आई हाँ। तो एक सवारी रह गई सी ना वो लभ ली है, तो आमती होनी सवारी हूँ। ठीक है? जहाज भावे रह जे टुट पैने, मां बाप ने भेजा या तुहानू पैसे ला के निकल मरो किसी बन्ने कोई पैसा ते लकमाओ, सहेलियां जिहड़ियां ने ना उम्मा गई चंबड़ियां रहिंदियां ने। यानी मेरी गल सुनो, जे कोई तुहानू सहेली बना लैंदा क्यों नहीं क्यों दा लहू पींदियां जे, क्यों नहीं तुहाडा खेड़ा छड़दियां? मुंडा बेचारा एयरपोर्ट तक पहुंच गया ना, मां बाप ने खरे किवें उन्होंने कोई 100 लॉली पप्पे लाए होने, लॉली पप्पे लाए होने भी चल बेचारे निकल जाने ना कमीनिया की कोई जिंदगी बन जे। तुसीं मगर फोन ते फोन फोन ते फोन, तो जे फोन लाउणा मरना जे तो उन्हूं पुछ तो लो भी तेरा जहाज तो नहीं उड चलिया, जाके जहाज च बह जा। क्यों तुसीं साह नहीं लैंदियां गईआं? फिर आंदियां ने कि हाँ भी भैन बोलदी आ, बोलना नहीं गा तुसीं, हटदियां ही नहीं गईआं, हटदियां नहीं गईआं बिलकुल भी, मुंडे का लहू पी छड़ हर टाइम। मेरी गल सुनो, मैनूं कोई तकलीफ नहीं हैगी भी तुसीं सहेलियां बनो,
ठीक है, ते भावे मुंडे सहेले बन, ठीक है, मेनू कोई चक्कर नहीं है, मेनू कोई कोई प्रॉब्लम थोड़ी है, मैं तो सिर्फ तुहाडे प्यार नू कहिंदी वी हां वी चल इन्हां दी जिंदगी बन जाए। मां बाप जिहड़ा ना वो पैसे लंबदा, पैसे ला के ना ते इह कहिंदे, वो कहिंदे वी इधर नू मोटरसाइकिल चुकदा ते आउणू निकल जांदा, इधर मोटरसाइकिल चुकदा ते आउणू निकल जांदा। मोटरसाइकिल दे विच कोई पानी थोड़ी पैंदा, तेल पैंदा, तेल कैवें आउंदा, पैसां दा आउंदा। ਪੈਸਿਆਂ ਦੀ ਤਾਂ ਨਾ ਤੁਸੀਂ ਪਰਵਾਹ ਹੀ ਨਹੀਂ ਕਰਦੀਆਂ, ਨਾ ਤੇ ਇਹ ਟੁੱਟ ਪੈਣੇ ਆਪ ਕਰਦੇ ਨੇ ਕਿ ਸਾਡੇ ਮਾਂ ਪਿਓ ਦੇ ਪੈਸੇ ਲੱਗਦੇ ਪਏ ਨੇ, ਠੀਕ ਆ। ਮਾਂ ਪਿਓ ਤੁਹਾਡੇ ਮੋਟਰਸਾਈਕਲਾਂ ਦੇ ਵਿੱਚ ਪੈਸੇ ਵਾਪਾ ਤੇਲ ਪੈਸੇ ਫੂਕਦੇ ਰਹਿੰਦੇ ਨੇ ਕਿ ਚੱਲ ਕਿਸੇ ਬਣੇ ਨਿਕਲਿਆ, ਚੱਲ ਕੋਈ ਕੰਮ ਧੰਦਾ ਕਰੂਗਾ। ਇਹ ਟੁੱਟ ਪੈਣੇ ਗੇੜੀਆਂ ਕੱਢ ਕੇ ਤੇ ਮੋੜ ਹੁੰਦੇ ਨੇ ਘਰ ਨੂੰ, ਹੈ ਉਹਦੇ ਮਾਂ ਪਿਓ ਕੀ ਕਰਨ। ਤੇ ਫਿਰ ਜੇ ਹੁਣ ਮਾਂ ਬਾਪ ਨੇ ਏਅਰਪੋਰਟਾਂ ਤੇ ਚੜਾਇਆ ਨਾ ਤੁਹਾਨੂੰ ਵੀ ਹਾਂ ਵੀ ਤੁਸੀਂ ਜਾਓ, ਜਾ ਕੇ ਕੋਈ ਹੋਰ ਕਿਸੇ ਮੁਲਕ ਦੇ ਵਿੱਚ ਜਾ ਕੇ ਚਾਰ ਪੈਸੇ ਕਮਾ ਕੇ ਲਿਆਓ, ਇਹ ਲਓ ਪਿਣੇ ਆਣ ਕੇ ਤੇ ਇੱਥੇ ਏਅਰਪੋਰਟ ਦੇ ਉੱਤੇ ਹੀ ਸਹੇਲੀਆਂ ਨਾਲ ਫੋਨ ਲਾ ਲਾ ਕੇ ਤੇ ਉੱਥੇ ਰਹਿ ਜਾਣਾ ਜੀ। ਹੁਣ ਤੇ ਜੇ ਮੇਰੀ ਏਅਰਲਾਈਨ ਆ ਤੇ ਵੇਲਾ ਮੈਂ ਬੰਦਾ ਲੱਭ ਲਿਆਈ ਆ, ਤੇ ਇਹਦੀ ਮਾਂ ਨੂੰ ਮੈਂ ਫੋਨ ਲਾਉਣਾ ਹੀ, ਹੁਣ ਇਹਦੀ ਮਾਂ ਨੂੰ ਮੈਂ ਫੋਨ ਲਾਉਣਾ ਵੀ ਤੁਹਾਡਾ ਮੁੰਡਾ ਜਿਹੜਾ ਨਾ ਇਹ ਏਅਰਪੋਰਟ ਤੇ ਆਣ ਕੇ ਵੀ ਕੁੜੀਆਂ ਨਾਲ ਗੱਲਾਂ ਕਰਦਾ ਹੀ, ਤੇ ਉਹ ਮੇਰੀ ਏਅਰਲਾਈਨ ਹੀ ਆ ਜਿਹੜੀ, ਸੌਰੀ ਭੂੰਡ ਆ ਗਿਆ ਵਿੱਚ, ਤੁਹਾਨੂੰ ਵੀ ਲੈ ਕੇ ਜਾਣਾ, ਕੋਈ ਗੱਲ ਨਹੀਂ, ਫਰੈਂਡਲੀ ਏਅਰਲਾਈਨ ਆ ਨਾ, ਫੋਨ ਵਗੈਰਾ ਆ ਜਾਂਦੇ ਨੇ ਵਿੱਚ, ਕੋਈ ਚੱਕਰ ਨਹੀਂ ਆ। ਹੁਣ ਮੇਰੀ ਮਾਂ ਨੂੰ ਫੋਨ ਲਾਉਣਾ ਵੀ ਜੇ ਏਅਰਲਾਈਨ ਮੇਰੀ ਨਾ ਹੁੰਦੀ ਤੇ ਇਹਨੂੰ ਇੱਥੇ ਛੱਡ ਜਾਣਾ ਸੀਗਾ, ਤੇ ਤੁਹਾਡੇ ਪੈਸੇ ਜਿਹੜੇ ਸੀ ਨਾ ਫਿਰ ਖੂਚ ਪੈ ਜਾਣੇ ਸੀ। ਵੀ ਸ਼ਰਮ ਕਰੋ ਵੇ ਮਾੜੀ ਮੋਟੀ, ਤੇ ਮੇਰੀ ਗੱਲ ਸੁਣ, ਜਿਹੜੀਆਂ ਕੁੜੀਆਂ ਨੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਉਹਨਾਂ ਚਿਰ ਆਪਾਂ ਮੈਂ ਨਾ ਮੇਰੀਆਂ ਗੱਲਾਂ ਕੋ ਤਾਂ ਸੁਣੋ, ਫਿਰ ਰੋਟੀ ਪਾਣੀ ਤਾਂ ਤਿਆਰ ਕਰਾਂਗੇ ਆਪਾਂ, ਠੀਕ ਹੈ। ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦੀ ਆ, ਇੱਕ ਮੁੰਡਾ ਸੀਗਾ ਵਿਚਾਰਾ, ਸਾਡੇ ਜਾਣ ਪਛਾਣ ਚ ਸੀਗਾ ਰਿਸ਼ਤੇਦਾਰੀ ਦੇ ਵਿੱਚ, ਉਹ ਵਿਚਾਰੇ ਦੇ ਨਾ ਕਿਸੇ ਦੀ ਉਹਦੀ ਸਹੇਲੀ ਸੀਗੀ ਇੱਕ, ਉਹਦੇ ਪਿਓ ਨੇ ਨਾ ਉਹਨੂੰ ਬੜਾ ਸ਼ਤਰੋਲ ਫੇਰਨਾ, ਬੜਾ ਸ਼ਤਰੋਲ ਫੇਰਨਾ ਵੇ, ਨਾ ਫੋਨ ਨੂੰ ਏਦਾਂ ਕੰਨਾਂ ਨੂੰ ਟੂਟੀਆਂ ਨਾ ਲਾਇਆ ਕਰ, ਨਾ ਲਾਇਆ ਕਰ, ਤੇਰੇ ਕੰਨਾਂ ਚ ਖੂਨ ਆ ਜਾਣਾ ਬਾਹਰ, ਇੰਨੀਆਂ ਟੂਟੀਆਂ ਲੰਮਨਾ ਕੰਨਾਂ ਨੂੰ, ਇੰਨੀਆਂ ਲੰਮਨਾ, ਇਹ ਕਿਸੇ ਦਿਨ ਕੰਨ ਤੇਰੇ ਲੱਥ ਜਾਣੇ ਨੇ ਨਾਲੋਂ, ਫਿਰ ਅਸੀਂ ਕੰਨਾਂ ਦਾ ਇਲਾਜ ਕਰਾਵਾਂਗੇ ਤੇਰਿਆਂ ਦਾ। ਨਹੀਂ ਮੰਨਿਆ ਮੁੰਡਾ, ਨਹੀਂ ਮੰਨਿਆ। ਇੱਕ ਦਿਨ ਉਹਦੇ ਪਿਓ ਨੇ ਇਹਨੂੰ ਆਖਿਆ ਵੀ ਜਾ ਆ ਨਾ ਬੈਂਕ ਦੇ ਪੇਪਰ ਨੇ ਬੜੇ ਜ਼ਰੂਰੀ ਪੇਪਰ ਨੇ, ਜਾ ਕੇ ਨਾ ਦਵਾ ਦਵਾ ਉੱਥੇ ਜਮ੍ਹਾਂ ਕਰਾਇਆ। ਇਹ ਟੁੱਟ ਪੈਣੇ ਨੇ ਕੰਨਾਂ ਨੂੰ, ਫਿਰ ਟੂਟੀਆਂ ਲਾਈਆਂ, ਮੋਟਰਸਾਈਕਲ ਫੜਿਆ, ਉੱਥੇ ਬੈਂਕ ਤੱਕ ਪਹੁੰਚਿਆ, ਮਗਰ ਸਹੇਲੀ ਨੇ ਫਿਰ ਫੋਨ ਤੇ ਫੋਨ ਫੋਨ ਲਾ ਕੇ ਉਹਨੂੰ ਪੁੱਛਦੀ ਪਈ ਆ ਵੀ ਕਿੱਥੇ ਚੱਲੇ ਤੁਸੀਂ, ਕਿੱਥੇ ਚੱਲੇ, ਮਿੰਟ ਮਿੰਟ ਤੇ ਪੁੱਛਦੀ ਪਈ ਉਹਨੂੰ ਕਿੱਥੇ ਚੱਲੇ, ਇਹਨਾਂ ਦੀ ਮਾਂ ਨੀ ਪੁੱਛਦੀ, ਭੈਣ ਨੀ ਪੁੱਛਦੀ, ਜਿੰਨਾ ਸਹੇਲੀ ਪੁੱਛ ਰਹੀ ਆ ਕਿੱਧਰ ਚੱਲਿਆ ਗਿਆ ਉੱਥੇ। ਉਹ ਕਹਿੰਦੀ, ਉਹ ਮੁੰਡਾ ਆਉਂਦਾ ਪਿਆ ਵਿਚਾਰਾ ਅੱਗੋਂ ਵੀ ਮੈਂ ਤੈਨੂੰ ਫੋਨ ਲਾਉਣਾ, ਮੈਨੂੰ ਨਾ ਮੈਂ ਨਾ ਇੱਥੇ ਬੈਂਕ 'ਚ ਆਇਆ, ਬੈਂਕ 'ਚ ਆ ਕੇ ਮੈਂ ਪੇਪਰ ਜਮ੍ਹਾਂ ਕਰਾਉਣੇ ਨੇ, 2 ਵਜੇ ਬੈਂਕ ਬੰਦ ਹੋ ਜਾਣੀ ਹੈ, ਮੈਂ ਤੈਨੂੰ 5 ਮਿੰਟਾਂ ਨੂੰ ਫੋਨ ਕਰਨਾ, ਨੀ 5 ਮਿੰਟ ਜੇਰਾ ਨਹੀਂ ਕਰਦੀਆਂ, 5 ਮਿੰਟ ਜੇਰਾ ਨਹੀਂ ਕਰਦੀਆਂ, ਹਲੋ ਪੀਣੀਆਂ, ਮਗਰ ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ ਕਰਦੀਆਂ ਹੈ ਨਹੀਂ, ਉਹ ਕਿਤੇ ਭੱਜ ਲਿਆ ਹੈ, ਜੇ ਉਹਨੂੰ ਬਣਾਇਆ ਜੇ ਉਹਦੇ ਨਾਲ ਰੱਖਿਆ ਜੇ ਤੇ ਉਹਦੇ ਤੇ ਮਾੜਾ ਮੋਟਾ ਯਕੀਨ ਵੀ ਕਰੋ ਕਿ 2 ਵਜੇ ਤੱਕ ਬੈਂਕ ਬੰਦ ਹੋ ਜਾਣੀ ਹੈ। ਉਹਦੇ ਪਿਓ ਨੇ ਉਹਨੂੰ ਚੰਗੇ ਵਧੀਆ ਪੇਪਰ ਬਣਾ ਕੇ ਭੇਜੇ ਸੀਗੇ ਵੀ ਉਹ 2 ਵਜੇ ਤੱਕ ਉੱਥੇ ਜਮ੍ਹਾਂ ਕਰਾ ਮਾਰਿਆ, ਨੀ ਪੇਪਰ ਜਮ੍ਹਾਂ ਕਰਾ, ਉਹਨੂੰ ਧਮਕੀਆਂ ਦੇਣ ਲੱਗ ਜਾਂਦੀਆਂ ਨੇ ਅੱਗੋਂ, ਆਉਂਦੀਆਂ ਨੇ ਜੇ ਤੂੰ ਪੇਪਰ ਪੇਪਰ ਤੂੰ ਪੇਪਰਾਂ ਨੂੰ ਪਿਆਰ ਕਰਦਾ ਕਿ ਮੈਨੂੰ ਪਿਆਰ ਕਰਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਉਧਾਰਨਾ ਕੌਣ ਦਿੰਦਾ ਇਹ ਵਾਲੀਆਂ, ਇਹ ਕੌਣ ਉਧਾਰਨਾ ਦਿੰਦਾ ਤੁਹਾਨੂੰ ਵੀ ਐਵੇਂ ਮੁੰਡਿਆਂ ਨੂੰ ਤੁਸੀਂ ਮੁੰਡਿਆਂ ਦਾ ਲਹੂ ਚੂਸਦੀਆਂ ਜੇ ਵਾਧੂ ਚ, ਹੈ ਮੁੰਡਿਆਂ ਨੂੰ ਕਹਿੰਦੀਆਂ ਨੇ, ਉਹ ਮੁੰਡਾ ਵਿਚਾਰਾ ਕਹਿੰਦਾ ਵੀ ਹੁਣ ਮੈਂ ਕੀ ਕਰਾਂ, ਉਹ ਕਹਿੰਦਾ ਵੀ ਜਿੱਥੇ ਇੰਨੇ ਸ਼ਤਰੋਲ ਫਿਰਦਾ ਬਾਪੂ ਕੋਲੋਂ ਅੱਜ ਫਿਰ ਫਿਰ ਜਾਏਗਾ, ਇਹ ਨਹੀਂ ਰੁੱਸਣੀ ਚਾਹੀਦੀ। ਉਹਨੇ ਨਹੀਂ ਪੇਪਰ ਜਮ੍ਹਾਂ ਕਰਾਏ, ਘਰੇ ਗਿਆ, ਘਰੇ ਜਾ ਕੇ ਉਹ ਗਾਲੋ ਗਾਲੀ ਵਾਲਾ ਕੰਮ ਹੋਇਆ, ਉਹ ਭਾਂਡੇ ਖੜ ਕੇ ਤੁਸੀਂ ਤਾਂ ਫੋਨ ਲਾ ਕੇ ਤੇ ਮੁੜ ਕੇ ਸੌਂ ਜਾਂਦੀਆਂ ਜੇ, ਚਲੋ ਸਾਰਾ ਕੁਛ ਲਵ ਯੂ ਕਰਕੇ ਜਿਹੜਾ ਘਰੇ ਲਵ ਯੂ ਹੁੰਦਾ ਮੁੰਡਿਆਂ ਦੇ ਨਾਲ, ਉਹਦੇ ਪਾਸ ਉਹਦੇ ਬਾਰੇ ਵੀ ਖਬਰ ਲਿਆ ਕਰੋ ਮਾੜੀ ਮੋਟੀ, ਹੈਂ ਨਹੀਂ ਆਹ ਹਾਲ ਕਰਦੀਆਂ ਜੇ ਮੁੰਡਿਆਂ ਦਾ, ਤੇ ਜੇ ਮੁੰਡੇ ਕਿਤੇ ਵਿੱਚੋਂ ਵਿਚਾਰੇ ਅੱਗੋਂ ਚੰਗੇ ਨੇ ਨਾ, ਭੋਲੇ ਨੇ ਮੁੰਡੇ, ਤੇ ਤੁਹਾਡੇ ਨਾਲ ਤੁਰੇ ਆਉਂਦੇ ਨੇ, ਬੜੇ ਸੁਣੇ ਤੁਰੇ ਆਉਂਦੇ ਨੇ ਨਾਲ ਨਾਲ, ਚਲੋ ਕੋਈ ਗੱਲ ਨੀ, ਜੇ ਤੁਸੀਂ 1 ਲਵ ਯੂ ਭੇਜਦੀਆਂ ਤੇ ਉਹ 2 ਭੇਜਦੇ ਨੇ ਅੱਗੋਂ, ਫਿਰ ਉਸ ਨਾ ਜਾਵੇ ਵਿਚਾਰੀ ਕਿਤੇ, ਤੇ ਤੁਸੀਂ ਤੁਸੀਂ ਉਹਨਾਂ ਦੇ ਉੱਤੇ ਐਨ ਮੈਂ ਕਿ ਰੋਬ ਰੱਖਦੀਆਂ, ਇੰਨਾ ਤਾਂ ਸਾਡੇ ਉੱਤੇ ਮੋਦੀ ਨਹੀਂ ਰੱਖਦਾ ਰੋਬ ਜਿੰਨਾ ਤੁਸੀਂ ਰੱਖਦੀਆਂ ਜੇ, ਹਾਂ ਫਿਰ ਕੀ ਕਰਦੇ ਨੇ, ਫਿਰ ਉਹ ਕਦੇ ਸ਼ਤਰੋਲ ਫਿਰਦਾ, ਤੇ ਮੁੰਡਾ ਜੇ ਮੁੰਡਾ ਵਿਚਾਰਾ ਉਹਨੂੰ ਪਤਾ ਹੈ ਕਰਦਿਆਂ ਨੂੰ ਵੀ ਹਾਂ ਵੀ ਇਹ ਸ਼ਤਰੋਲ ਕੁੜੀ ਕਰਕੇ ਫਿਰਦਾ ਪਿਆ, ਫਿਰ ਤੁਸੀਂ ਉਹਨੂੰ ਇਹ ਕਹਿੰਦੀਆਂ ਜੇ ਵੀ ਘਰੇ ਗੱਲ ਕਿਉਂ ਨਹੀਂ ਕਰਦਾ ਵਿਆਹ ਵਾਲੀ, ਉਹ ਵਿਆਹ ਵਾਲੀ ਕੀ ਗੱਲ ਕਰੇ, ਉਹਨੂੰ ਤਾਂ ਤੁਸੀਂ ਪਹਿਲਾਂ ਹੀ ਇੰਨਾ ਜਲੀਲ ਕਰਵਾ ਛੱਡਿਆ ਜੇ ਘਰੋਂ, ਉਹ ਕਾਹਦੀ ਵਿਆਹ ਦੀ ਗੱਲ ਕਰੇ ਤੁਹਾਡੇ ਨਾਲ, ਹਾਂ ਫਿਰ ਉਹ ਵਿਚਾਰਾ ਮੁੰਡਾ ਫੰਗੇਂਦਾ ਆ, ਥੋੜਾ ਜਿਹਾ ਮੈਨੂੰ ਟਾਈਮ ਦੇ, ਮੈਨੂੰ ਟਾਈਮ ਦੇ, ਫਿਰ ਉਹਦੇ ਉੱਤੇ ਫਿਰ ਕਹਿਣ ਲੱਗ ਜਾਂਦੇ ਤੈਨੂੰ ਤੂੰ ਹੋਰ ਲੱਭ ਗਈ ਹੋਣੀ ਆ, ਤੈਨੂੰ ਤਾਂ ਤੂੰ ਤਾਂ ਮੇਰੇ ਨਾਲ ਪਿਆਰ ਹੀ ਨਹੀਂ ਕਰਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਗੱਲਾਂ ਸਿਖਾਉਂਦਾ ਕੌਣ ਆ, ਤੁਹਾਨੂੰ ਇਹ ਗੱਲਾਂ ਸਿਖਾਉਂਦਾ ਕੌਣ ਆ, ਇਹ ਗੱਲਾਂ ਤੁਹਾਨੂੰ ਆਉਂਦੀਆਂ ਕਿੱਥੋਂ ਨੇ, ਉਹ ਮੁੰਡਾ ਵਿਚਾਰਾ ਆ ਰਾਤ ਰਾਤ ਮੈਂ ਕਹਿੰਦੀ ਆ ਰੋਟੀ ਕੀ ਪਾਣੀ ਕੀ ਸਭ ਕੁਛ ਭੁੱਲ ਜਾਂਦੇ ਨੇ, ਤੁਹਾਡੇ ਨਾਲ ਗੱਲਾਂ ਕਰਦੇ ਨੇ 12-12, 13-13 ਘੰਟੇ, ਘਰੋਂ ਸ਼ਤਰੋਲ ਵੱਖਰਾ ਫਿਰਦਾ, ਮਾਂ ਵੇਲਣੇ ਵੱਖਰੇ ਚਲਾਉਂਦੀ ਤੁਹਾਡੇ ਉੱਤੇ, ਪਤਾ ਨੀ ਕਿੰਨੀਆਂ ਬਾਲਟੀਆਂ ਵਿੰਗੀਆਂ ਹੋਈਆਂ ਨੇ ਉਹਨਾਂ ਦੇ ਲੱਕਾਂ ਚ ਵੱਜ ਵੱਜ ਕੇ, ਕਿੰਨੀਆਂ ਚਪਲਾਂ ਫਿਰੀਆਂ ਨੇ ਉਹਨਾਂ ਦੇ, ਕਦੀ ਪੁੱਛਿਆ ਜੇ, ਪੁੱਛਿਆ
ਤੁਹਾਨੂੰ ਤੇ ਉਹ ਐਨਕਾਂ ਵਾਲੀਆਂ ਇੱਕ ਸੈਲਫੀ ਚ ਲਾ ਕੇ ਭੇਜ ਦਿੰਦਾ ਤੁਸੀਂ ਉਹਨੇ ਤੋਂ ਤਾਂ ਰਾਜਾ ਹੀ ਬੜਾ ਔਰ ਰਾਜੇ ਦਾ ਬਚਾਰਾ ਦਾ ਹਾਲ ਵੇਖਿਆ ਕਰੋ ਮਗਰ ਜਾ ਕੇ ਨੁਮਕਰ ਦਾ ਪੈੜਾ ਕੀਤਾ ਪਿਆ ਤੁਹਾਡਾ ਫੋਨ ਨੇ ਨਾ ਇਹਨੇ ਫੋਨ ਲਾਇਆ ਮਰਿਆ ਕਰੋ ਫਿਰ ਉਹ ਮੁੰਡੇ ਵਿਚਾਰੇ ਖੱਪ ਖਪਾ ਕੇ ਛੱਡ ਦਿੰਦੇ ਨੇ ਵਿਚਾਰੇ ਛੱਡ ਦਿੰਦੇ ਨੇ ਕਈਆਂ ਕਈਆਂ ਚ ਸਹਿਣ ਸ਼ਕਤੀ ਮੁੱਕ ਜਾਂਦੀ ਚਾ ਜਿੰਨਾ ਲਹੂ ਪੀਂਦੀਆਂ ਨੇ ਸਹਿਣ ਸ਼ਕਤੀ ਰਵੇ ਕਿੱਥੇ ਬੰਦੇ ਚ ਹਾਂ ਉਹ ਵਿਚਾਰੇ ਫਿਰ ਕੀ ਕਰਦੇ ਨੇ ਉਹ ਕਹਿੰਦੇ ਨੇ ਦਫਾ ਹੋ ਮੇਰੇ ਤੋਂ ਨਹੀਂ ਵਿਆਹ ਹੁੰਦਾ ਮੈਂ ਤੇਰੇ ਨਾਲ ਜਲੀਲ ਹੋਇਆ ਜਾਂਦਾ ਮੈਨੂੰ ਤੇ 4 ਸਾਲ ਹੋ ਗਏ ਤੇਰੇ ਮਗਰ ਲੱਗੇ ਨੂੰ ਤੈਨੂੰ ਕੋਈ ਨਹੀਂ ਸਮਝ ਲੱਗਦੀ ਅਗਲੇ ਵਿਚਾਰ ਤੇਰੇ ਮਗਰ ਫੂਕਦਾ ਤੂੰ ਤਾਂ ਵੀ ਨਹੀਂ ਸਮਝਣਾ ਤੇ ਫਿਰ ਇੱਥੇ ਵੀ ਟਲਦੀਆਂ ਗੀਆਂ ਫਿਰ ਪਤਾ ਕੀ ਕਰਦੀਆਂ ਨੇ ਫਿਰ ਨਾ ਇਹ ਏਡਾ ਫੋਟੋ ਲੰਮਦੀਆਂ ਨੇ ਕੋਈ ਸਾਈਡ ਜੀ ਫੋਟੋ ਚੁੱਕਦੀਆਂ ਨੇ ਉਹਦੇ ਉੱਤੇ ਰੋਂਦਾ ਜਾਂ ਗਾਣਾ ਲੰਮਦੀਆਂ ਨੇ ਉਹਦੇ ਉੱਤੇ ਦੋ ਤਿੰਨ ਵੱਡੇ ਵੱਡੀਆਂ ਲੈਣਾ ਚ ਸ਼ੈਰੋ ਸ਼ੈਰੀ ਲਿਖਦੀਆਂ ਨੇ ਤੂੰ ਸਾਨੂੰ ਛੱਡ ਕੇ ਚਲਾ ਗਿਆ ਤੇਰੇ ਤੇ ਮੈਨੂੰ ਯਕੀਨ ਹੀ ਨਹੀਂ ਸੀਗਾ ਉਹ ਕੀ ਕਰੇ ਵਿਚਾਰਾ ਉਹਦਾ ਇੰਨਾ ਲਹੂ ਚੂਸਦੀਆਂ ਜੇ ਉਹ ਕੀ ਕਰੇ ਵਿਚਾਰਾ ਜਾਣ ਦੇ ਦੇਵੇ ਨਹੀਂ ਹਾਰ ਜੋ ਹਾਰ ਜੋ ਹਟ ਜੋ ਇੱਥੇ ਬਸ ਕਰਿਆ ਕਰੋ ਤੇ ਮੈਂ ਉਦਾਂ ਵੈਸੇ ਕੁੜੀਆਂ ਦੇ ਵੀ ਇੱਕ ਸਾਰਾ ਕਸੂਰ ਨਹੀਂ ਕੱਢਦੀ ਮੈਂ ਮੁੰਡਿਆਂ ਦਾ ਵੀ ਕਸੂਰ ਕੱਢਦੀ ਇਹਦੇ ਵਿੱਚ ਕਿਉਂਕਿ ਪਤਾ ਕੀ ਹੈ ਮੁੰਡੇ ਜਿਹੜੇ ਨੇ ਨਾ ਉਹ ਕੋਈ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਮਾੜਾ ਮੋਟਾ ਅਕਲ ਤੋਂ ਹੱਥ ਮਾਰਨਾ ਚਾਹੀਦਾ ਵੀ ਤੁਹਾਨੂੰ ਕੋਈ ਰੋਕਦਾ ਕੋਈ ਨਹੀਂਗਾ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਫਾਇਦਾ ਚੁੱਕੀ ਤੁਸੀਂ ਜਲੂਸ ਹੀ ਕੱਢ ਦਿਓ ਆਪਣੇ ਮਾਂ ਬਾਪ ਦਾ ਹੈ ਆਪਣੇ ਭੈਣ ਭਰਾਵਾਂ ਦਾ ਜਲੂਸ ਹੀ ਕੱਢ ਛੱਡੋ ਮਾੜਾ ਮੋਟਾ ਤੁਸੀਂ ਵੀ ਨਾ ਆਪਣੇ ਦਿਮਾਗ ਤੋਂ ਲਾਇਆ ਕਰੋ ਵੇ ਵੀਰਾ ਲਾ ਲਾ ਵੇ ਕੰਨ ਤੋਂ ਫੋਨ ਲਾ ਲਾ ਹਾਂ ਲਾ ਲਾ ਕਿਤੇ ਨਹੀਂ ਚੱਲੇਗੀ ਜੇ ਚੱਲ ਵੀ ਗਈ ਨਾ ਤਾਂ ਮੈਨੂੰ ਸੱਦ ਲਈ ਮੈਂ ਲੈ ਆਉਂਗੀ ਉਹਨੂੰ ਜਾ ਕੇ ਹਾਂ ਜਾ ਜੁੱਟਣ ਦੇ ਹਾਂ ਐਦਾਂ ਕਰਦੇ ਨੇ ਕੰਨਾਂ ਤੋਂ ਫੋਨ ਤਾਂ ਆਪ ਲੰਮਦੇ ਨਹੀਂ ਹੈ ਉਹ ਆਣ ਕੇ ਫੜਮਦੀ ਤੁਹਾਨੂੰ ਫੋਨ ਹੱਥ ਦੇ ਵਿੱਚ ਉਹਨਾਂ ਨੂੰ ਕਹਿ ਮਾਰ ਦਿਓ ਕਿ ਬਾਅਦ ਚ ਲੰਮਣਾ ਮਾੜਾ ਮੋਟਾ ਤੁਸੀਂ ਵੀ ਮੁੰਡਿਓ ਮਾੜਾ ਮੋਟਾ ਕਿਸੇ ਬੰਨਿਓ ਨਿਕਲੋ ਪੰਜਾਬ ਦਾ ਜਿਹੜਾ ਅੱਧਾ ਜਿਹੜਾ ਸਾਡਾ ਯੂਥ ਹੈ ਨਾ ਆ ਕੁੜੀਆਂ ਨੇ ਖਾ ਲਿਆ ਹਾਂ ਆ ਸਾਡੇ ਫੋਨਾਂ ਨੇ ਖਾ ਲਿਆ ਸਾਰਾ ਦਿਨ ਫੋਨਾਂ ਤੇ ਲੱਗੇ ਰਹਿੰਦੇ ਫੋਨਾਂ ਤੇ ਲੱਗੇ ਰਹਿੰਦੇ ਨੇ ਹਾਂ ਨਹੀਂ ਤਾਂ ਸਾਡੇ ਪੰਜਾਬ ਨੇ ਤਾਂ ਕਦੋਂ ਤਰੱਕੀ ਕਰ ਜਾਣੀ ਸੀਗੀ ਹੁਣ ਮੈਂ ਕਹਿੰਨੀ ਆ ਵੇਲਾ ਕਈ ਮੁੰਡੇ ਹੈਗੇ ਨੇ ਬੜੇ ਸੋਹਣੇ ਵੇਲਾ ਬਾਹਰਲੇ ਮੁਲਕਾਂ ਚ ਗਏ ਨੇ ਆਪਣੇ ਆਪ ਨੂੰ ਵਧੀਆ ਸੈੱਟ ਕੀਤਾ ਨਾ ਉੱਥੇ ਜਾ ਕੇ ਕੀਤਾ ਕਿ ਨਹੀਂ ਕੀਤਾ ਹੂੰ ਕੀਤਾ ਨਾ ਸਾਰਿਆਂ ਨੇ ਸੈੱਟ ਕਿ ਉਹਨਾਂ ਨੂੰ ਫੋਨ ਨਹੀਂ ਆਉਂਦੇ ਸਹੇਲੀਆਂ ਦੇ ਹਾਂ ਆਉਂਦੇ ਨੇ ਸਹੇਲੀਆਂ ਵੀ ਮਗਰੋਂ ਚੰਗੀਆਂ ਨੇ ਸਪੋਰਟ ਕਰਦੀਆਂ ਨੇ ਕਿ ਨਹੀਂ ਤੂੰ ਸ਼ਿਫਟ ਤੇ ਜਾ ਵਧੀਆ ਕੰਮ ਕਰ ਪੈਸੇ ਕਮਾ ਫਿਰ ਆਪਾਂ ਵਿਆਹ ਕਰਾਵਾਂਗੇ ਐਵੇਂ ਦੀਆਂ ਸਲਾਮਾਂ ਦਿਆ ਕਰੋ ਮੁੰਡਿਆਂ ਨੂੰ ਕਈ ਮੁੰਡੇ ਹੁੰਦੇ ਹੀ ਵਿਚਾਰੇ ਭੋੜੇ ਨੇ ਉਹਨਾਂ ਨੂੰ ਨਹੀਂ ਸਮਝ ਲੱਗਦੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਤੇ ਜੇ ਸਹੇਲੀਆਂ ਬਣਦੀਆਂ ਜੇ ਨਾ ਸਪੋਰਟਿਵ ਬਣਿਆ ਕਰੋ ਜਿੱਦਾਂ ਉਹਨਾਂ ਨੂੰ ਥੋੜੀ ਬਿੱਤੀ ਸਪੋਰਟ ਦਿਆ ਕਰੋ ਉਹਨਾਂ ਨੂੰ ਵਧੀਆ ਉਹਨਾਂ ਨੂੰ ਦੱਸਿਆ ਕਰੋ ਵੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਆ ਰੋਣਾ ਧੋਣਾ ਤੇ ਸੇ ਪਿੱਟ ਸੇ ਆਪਾਂ ਤਾਂ ਜ਼ਿੰਦਗੀ ਪਰ ਚੱਲਦਾ ਹੀ ਰਹਿਣਾ ਮੁੰਡਾ ਸੈੱਟ ਕਰੋ ਕਿ ਤੁਹਾਨੂੰ ਕੋਈ ਕਵੇ ਕਿ ਵਾਕਈ ਬਈ ਲੈ ਇਹਦੀ ਸਹੇਲੀ ਸੀਗੀ ਉਹਨੇ ਪੂਰੀ ਸਪੋਰਟ ਕੀਤੀ ਤੇ ਮੁੰਡਾ ਵੇਲਾ ਕਿਸੇ ਕੰਮ ਦਾ ਨਹੀਂ ਤੇ ਸੈੱਟ ਕਰਤਾ ਐਵੇਂ ਆਪਣੇ ਆਪ ਨੂੰ ਥੋੜਾ ਜਿਹਾ ਵਧੀਆ ਸਹੇਲੀਆਂ ਬਣਾਇਆ ਕਰੋ ਹਾਂ ਐਵੇਂ ਜਿੱਦਰ ਨੂੰ ਸਾਰੀ ਦੁਨੀਆ ਤੁਰਦੀ ਉਦੋਂ ਤੁਰ ਪੈਂਦੀਆਂ ਨੇ ਮਗਰ ਨੂੰ ਹਾਂ ਠੀਕ ਹੈ ਨਾ ਹੁਣ ਆਪਣੇ ਜਹਾਜ਼ ਦੇ ਚੱਲਣ ਦਾ ਟਾਈਮ ਹੋ ਚੱਲਿਆ ਆ ਹੁਣ ਮੈਂ ਤੁਹਾਨੂੰ ਦੱਸੂਗੀ ਵੀ ਜਹਾਜ਼ ਦੇ ਵਿੱਚ ਕਿੰਨੇ ਦਰਵਾਜ਼ੇ ਨੇ ਕਿੰਨੀਆਂ ਬਾਰੀਆਂ ਨੇ ਤੇ ਜੇ ਕੁਛ ਇਦਾਂ ਐਮਰਜੈਂਸੀ ਆ ਜਾਵੇ ਤੇ ਕੀ ਕਰਨਾ ਤੇ ਕਿੰਨੇ ਪੈਗ ਤੁਸੀਂ ਲਾ ਸਕਦੇ ਆ ਅੰਕਲ ਜੀ ਪੈਗ ਦੇ ਨਾਲ ਤੇ ਖੁਸ਼ ਨਾ ਹੋਵੋ ਵਾਲਾ ਦੋ ਪੈਗ ਹੀ ਮਿਲਨੇ ਨੇ ਠੀਕ ਹੈ ਨਾ ਇਹ ਤਾਂ ਠੇਕਾ ਨਹੀਂ ਖੋਲਿਆ ਹੈਗਾ ਹਾਂ ਉਹ ਤੇ ਉਤਰਨਾ ਨਹੀਂ ਮੁੜ ਕੇ ਤੁਹਾਨੂੰ ਮੋਢੇ ਤੇ ਚੁੱਕ ਚੁੱਕ ਕੇ ਲੈ ਕੇ ਜਾਵਾਂਗੇ ਹੈ ਤੁਹਾਡੇ ਰਿਸ਼ਤੇਦਾਰ ਬਾਹਰ ਡੀਕਦੇ ਹੋਣੇ ਆ ਬਹਿ ਜਾਓ ਟੇਕ ਕੇ ਬਹਿ ਜਾਓ ਦਵਾਂਗੇ ਪੈਗ ਰੋਟੀ ਪਾਣੀ ਵੀ ਦਵਾਂਗੇ ਤੁਹਾਨੂੰ ਤੁਹਾਨੂੰ ਸਰਾਣੇ ਵੀ ਦਵਾਂਗੇ ਨਾਲ ਤੁਹਾਨੂੰ ਖੇਸ ਵੀ ਦਵਾਂਗੇ ਠੀਕ ਹੈ ਉਧਰ ਜਿਹੜੀਆਂ ਦੂਜੀਆਂ ਏਅਰਲਾਈਨਾਂ 'ਚ ਬਲੈਂਕਟ ਚੱਲਦੇ ਨੇ ਅਸੀਂ ਖੇਸ ਰੱਖੇ ਨੇ ਕਿਉਂਕਿ ਖੇਸ ਜਿਹੜੇ ਨੇ ਉਹ ਸਾਡੇ ਪੰਜਾਬ ਦੇ ਠੰਡੇ ਖੇਸ ਨੇ ਜਿਹੜੇ ਵਧੀਆ ਹੁੰਦੇ ਨੇ ਉਹਨਾਂ 'ਚ ਬੜੀ ਸਣੀ ਨੀਂਦ ਆਉਂਦੀ ਤੇ ਤੁਸੀਂ ਜਹਾਜ਼ ਉੱਡਣਾ 7-8 ਘੰਟੇ ਤੱਕ ਪਤਾ ਨਹੀਂ ਲੱਗਣਾ ਕਿ ਖੇਸਾਂ ਦੇ ਵਿੱਚ ਨੀਂਦ ਐਡੀ ਸੋਹਣੀ ਆਉਂਦੀ ਹੈ ਠੀਕ ਹੈ ਹਾਂਜੀ ਸਾਰਾ ਸਮਾਨ ਅਸੀਂ ਇਕੱਠਾ ਕਰ ਲਿਆ ਜਿਹੜੀ ਜਿਹੜੀ ਲੋੜ ਸੀ ਆਪਾਂ ਨੂੰ ਸਮਾਨ ਸਾਰਾ ਆ ਗਿਆ ਆ ਖਾਣਾ ਦਾਣਾ ਤੇ ਉਹ ਜਿਹੜਾ ਵਿੱਚ ਤੇਲ ਨਹੀਂ ਪਾਉਂਦੇ ਜਹਾਜ਼ ਦੇ ਵਿੱਚ ਤੇਲ ਵੀ ਪੈਂਦਾ ਲਓ ਪਿਣਿਓ ਤੇਲ ਵੀ ਪੈਂਦਾ ਉਹ ਤੇਲ ਵੀ ਪਵਾ ਲਿਆ ਟੈਰਾਂ 'ਚ ਹਵਾ ਵੀ ਭਰਾ ਲਈ ਆ ਹੁਣ ਇਹ ਆਖੋਗੇ ਵੀ ਉਹ ਤਾਂ ਉੱਡਣਾ ਟੈਰਾਂ 'ਚ ਹਵਾ ਦੀ ਕੋਈ ਲੋੜ ਸੀਗੀ ਵੇ ਲਓ ਪਿਣਿਓ ਪਹਿਲਾਂ ਉਹ ਕਿਤੇ ਦੂਰ ਤੱਕ ਤੇ ਟੈਰ ਘਸਦੇ ਜਾਂਦੇ ਨੇ ਉਹਦੇ 'ਚ ਹਵਾ ਦੀ ਲੋੜ ਹੁੰਦੀ ਆ ਸਾਨੂੰ ਸੁਭਾਅ ਦਾ ਪਤਾ ਹਾਂ